बहुत ही नया कैमरा आया हुआ BC1C ठीक हो इस गया। बीच का मतलब के कह लो के कोई लोग टूर करना चाहते हैं या कहते हैं कि साडा मतलब के उधर बिजली बैकअप नहीं है, मतलब लाइट वगैरह नहीं है कोई गांव। अच्छा बगैर बिजली तो ये चलेगा 210 दिन इसका बैटरी बैकअप है, बैकअप दे नाल ये चलता है 210 दिन। बिल्कुल 7800 mAh दे अंदर बैटरी है, इसके नाल तुसी सोलर प्लेट भी अटैच कर सकते हो डे टाइम जेडी इनू चार्ज करे। ये कोई नवी चीज मैं यानी कि समा भाई होना कोल देखी आ गए काफी ज्यादा मेनू भी अच्छी लगी है। एदा फीचर ये है कि रोटेटेबल हैगा अप डाउन लेफ्ट राइट, मतलब कि किसी नु ट्रैक करना तुसी जा उड़ो ते पानी वगैरह ना इनु कोई असर नहीं होगा, कोई असर नहीं, वाटरप्रूफ है, वाटरप्रूफ कैमरा वा। ये जेड़ा कैमरा वा ये टू वे टॉक हैगा, ठीक हो गया, मतलब किचन वगैरह टीवी लाउंज हो गया गैराज हो गया वायरलेस कैमरा हैगा सिर्फ इनु वाईफाई दा कनेक्शन बिल्कुल ठीक। अच्छा समा भाई इनु अगर वॉच करना होवे तो मोबाइल दे ऊपर वॉच होएगा, एदे नाल सानू केड़ी केड़ी चीज दी जरूरत हुंदी, नेट दी जरूरत हुंदी है, इंटरनेट दी जरूरत है और सिर्फ इलेक्ट्रिसिटी दी जरूरत। इंस्टॉलेशन एक्सेसरी दे नाल सिर्फ असीं इहदे नाल अगर परचेज करना तो मेमोरी कार्ड करना वा लो समा भाई इहदा रेट दस दिओ साडे नाज़रीन नूं खसूसी डिस्काउंट करके दस दिओ 6000 रुपया इहदा रेट हैगा, ठीक हो गया, ताडे चैनल दे रेफरेंस नाल कोई मतलब कि आएगा साडे को उहदे नाल खसूसी रियायत समा भाई इंशाल्लाह करनगे। औज़ु बिल्लाहि मिनश शैतान रजीम बिस्मिल्लाहिर्रहमानिर्रहीम अस्सलामु अलैकुम दोस्तों, मेरा नाम मियां अब्दुल्ला, तुसीं देख रहे हो मियां टेक्निकल गुरु। दोस्तों बहुत ज्यादा लोगों दे सराह तों बाद मैं फैसलाबाद के अंदर सीसीटीवी कैमरे वाली दुकान ते आ चुके हां, तो मैं समा भाई साडे नाल मौजूद है फैसलाबाद विच, इन्हां दी दुकान आ असीं लोकेशन पूछांगे और इन्हां कोलों पूछांगे कि इन्हां कैमरे रेट की आ और मुकम्मल स्पेसिफिकेशन पूछांगे और इन्हां नूं पूछांगे कि आउटडोर वाले इन्हां कोल कैमरे केड़े आ और इनडोर वाले केड़े आ। वीडियो शुरू कर दें। अस्सलाम वालेकुम। वालेकुम सामा भाई की हाल है? ठीक ठाक जी। अच्छा सामा भाई कैमरे जिहड़े आम नॉर्मल जनरल चलण वाला सिंगल कैमरा असीं बैठक च लगा सकते हैं या गराज के अंदर लगा सकते हैं अपनी सिक्योरिटी वास्ते, या आउटडोर के विच जिहड़े कैमरे चलण वाले यानी कि वाटरप्रूफ जिहड़े कैमरे आ उह सिंगल के विच जिहड़ा गा ईजी इंस्टॉल हो जांदे आ, तुसीं उह समझदे आ यानी मोबाइल के उपर वॉच करदे जिहड़े आम कैमरे आ उह उहनां वास्ते मैं नाज़रीन दे कहते थोड़े को आ चुके हैं, तुम सू दिखाओ कि तुम्हारे कोल किहड़े-किहड़े कैमरे आ, उन्होंने स्पेसिफिकेशन की है। सब तो पहले तुम यह दस दौ कि अपनी दुकान किहड़ी जगह से मौजूद है और अपना एड्रेस मुकम्मल दस दौ। सीसीटीवी स्टोर फैसलाबाद दुकान का नाम है, ठीक है, गोल भुआना बाजार मिजान बैंक के ओपोजिट अब्दुल्ला सेंटर प्लाजा शॉप नंबर 4 भुआना बाजार गोल के अंदर दुकान है। और सामा भाई शुरू करो कि कैमरे से शुरू कर दो। कैमरा शुरू हो जाता सब तो पहला C1T मॉडल है, ठीक हो गया, ठीक हो गया। हाइकविजन का ब्रांड है, हाइकविजन का ब्रांड है जिदा कि बहुत ज्यादा मशहूर ब्रांड है, नाजरीन जानते भी हाइकविजन ब्रांड नो। ये जेड़ा कैमरा वा ये टू वे टॉक हैगा, ठीक हो गया, मतलब किचन वगैरह टीवी लाउंज हो गया गैराज हो गया वायरलेस कैमरा हैगा सिर्फ इनु वाईफाई दा कनेक्शन बिल्कुल ठीक। अच्छा समा भाई इनु अगर वॉच करना होवे तो मोबाइल दे ऊपर वॉच होएगा? जी बिल्कुल, एप्लीकेशन दे थ्रू इहदा व्यू आएगा। समा भाई किन्ना मेमोरी कार्ड सपोर्ट करदा? 256 GB 256 GB तक इहदे अंदर यानी कि स्टोरेज हो सकदी है। अच्छा समा भाई अगर इनु असीं आम रूटीन घर दे विच लगाने आ इहदे नाल सानू केड़ी-केड़ी चीज दी जरूरत हुंदी, नेट दी जरूरत हुंदी है? इंटरनेट दी जरूरत है और सिर्फ इलेक्ट्रिसिटी दी जरूरत है, इलेक्ट्रिसिटी चाहिए बिल्कुल ठीक है। समा भाई अडैप्टर दे अंदर ही है? अडैप्टर भी अंदर है, इहदा स्टैंड भी अंदर है, वॉल माउंट हैगा इहदे, ठीक हो गया। सिर्फ SD कार्ड तुसी अलग तो परचेज करना। कमल इंस्टॉलेशन एक्सेसरी दे नाल सिर्फ असीं इहदे नाल अगर परचेज करना तो मेमोरी कार्ड करना वा या तुहानूं बिजली दी साकट दी जरूरत होएगी यानी कि UPS ते साकट हो सकदी है या बिजली ते डायरेक्ट साकट हो सकदी है। अच्छा समा भाई ये आउटडोर है इनडोर? ये बहुत जी इनडोर है। लो समा भाई इहदा रेट दस्स दिओ साडे नाज़रीन नूं खसूसी डिस्काउंट करके दस्स दिओ। 6000 रुपया इहदा रेट हैगा, ठीक हो गया, ताडे चैनल दे रेफरेंस नाल कोई मतलब कि आएगा साडे को उहदे नाल खसूसी रियायत समा भाई इंशाल्लाह करनगे। सीसीटीवी स्टोर दे नाम तो दुकान अपनी ठीक हो बाजार। अच्छा समा भाई अगर आउटडोर दे विच लगा के असीं यानी कि अपनी सिटी दे अंदर कोई काम हो रहा वा जां साडा मकान न्यू बन रहा वा उहदे अंदर असीं इक जगह ते कैमरे नूं हैंग करदे आ रोटेट करना चाहुंदे आ, असीं मुख्तलिफ जगह तों उहदा एंगल लै के देखना चाहुंदे आ दिन दे वक्त, आउटडोर दे विच साडे लई किहड़ा अच्छा कैमरा रहेगा जां सानूं तुसीं किहड़ा साडे नाज़रीन वास्ते अच्छा कैमरा वा कि जिहड़ा आउटडोर दे विच अच्छा काम करे और रिजल्ट भी अच्छा दे? जी बहुत इहदे अंदर जिस तरह बिल्कुल आ मॉडल आंदा इजवी C8C लाइट, ठीक हो गया, ये भी हाइकविजन दा ही मॉडल है, हाइकविजन इजवी दी प्रोडक्ट है, ठीक हो गया। इहदा फीचर ये है कि रोटेटेबल हैगा अप डाउन लेफ्ट राइट, मतलब कि किसी नु ट्रैक करना तुसी बिल्कुल ठीक है, जेड़ा बुलेट शेप हुंदी है मतलब वो एक जगह फिक्स हो गया, फिक्स हो जांदा, इसी जगह फिक्स ही रहना। अच्छा उड़ो ते पानी वगैरह ना इनु कोई असर नहीं होगा? कोई असर नहीं, वाटरप्रूफ है, वाटरप्रूफ कैमरा वा। नाज़रीन नु रेट दस्स दिओ इहदे प्राइस की है और खसूसी डिस्काउंट जिहड़ा है इहदी कीमत हैगी है 10000 रुपया और चैनल दी रेफरेंस दे नाल मिल जाएगा तुहानू 9700। इस तो बाद बहुत ही नया कैमरा आया वा BC1C, ठीक हो इस बीच का मतलब के कह लो के कोई लोग टूर करना चाहते हैं या कहते हैं कि साडा मतलब के उधर बिजली बैकअप नहीं है, ठीक मतलब है, लाइट वगैरह नहीं है, है कोई गांव। अच्छा बगैर बिजली तो ये चलेगा? 210 दिन इसका बैटरी बैकअप है, बैकअप दे नाल ये चलता है 210 दिन बिल्कुल, 7800 mAh दे अंदर बैटरी है, ठीक है, बिल्टन बैटरी है पहले दी बिल्कुल। अच्छा समा भाई ये किन्ने मेगापिक्सल दे विच है? ये बहुत जी 2 मेगापिक्सल
ਮੈਗਾਪਿਕਸਲ ਦੇ ਅੰਦਰ ਆਊਟਡੋਰ ਦੇ ਵਿੱਚ ਲੱਗ ਸਕਦਾ ਜੀ ਜੀ ਇਹ ਵਾਟਰਪਰੂਫ ਆਊਟਡੋਰ ਕੈਮਰਾ ਇਹਦੇ ਨਾਲ ਤੁਸੀਂ ਸੋਲਰ ਪਲੇਟ ਵੀ ਅਟੈਚ ਕਰ ਸਕਦੇ ਹੋ ਡੇ ਟਾਈਮ ਜਿਹੜੀ ਇਹਨੂੰ ਚਾਰਜ ਕਰੇ ਸ਼ਾਮ ਟਾਈਮ ਮਤਲਬ ਕਿ ਫਿਰ ਇਹਦਾ ਵਿਊ ਬਿਲਕੁਲ ਬੈਕਅਪ ਇਹਦਾ ਬਣਨਾ ਸ਼ੁਰੂ ਹੋ ਜਾਏਗਾ ਬਿਲਕੁਲ ਅੱਛਾ ਜਿੱਦਾਂ ਤੁਸੀਂ 210 ਦਿਨ ਦੱਸਿਆ ਇਹਦੇ ਜੀ 210 ਬਹੁਤ ਜ਼ਿਆਦਾ ਨਾਜ਼ਰੀ ਜਿੱਦਾਂ ਤੁਸੀਂ ਦੇਖ ਰਹੇ ਇਹਦੇ ਟਾਈਮਿੰਗ ਆ ਇਹ ਕੋਈ ਨਵੀਂ ਚੀਜ਼ ਮੈਂ ਯਾਨੀ ਕਿ ਸਮਾਂ ਭਾਈ ਹੁਣਾਂ ਕੋਲ ਦੇਖੀ ਆ ਕੇ ਕਾਫੀ ਜ਼ਿਆਦਾ ਮੈਨੂੰ ਵੀ ਅੱਛੀ ਲੱਗੀ ਅੱਛਾ ਸਮਾਂ ਭਾਈ ਇਹਦਾ ਦੱਸਿਆ ਜਾਵੇ ਇਹਦਾ ਪ੍ਰਾਈਜ਼ ਕੀ ਆ ਔਰ ਇਹਦਾ ਮਾਡਲ ਕੀ ਹੈ ਬਹੁਤ ਜੀ ਇਹਦੀ ਪ੍ਰਾਈਸ ਹੈ 20,500 ਦੇ ਵਿੱਚ ਕੈਮਰਾ ਵਾ ਯਾਨੀ ਕਿ ਜਿੱਦਾਂ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਯਾਨੀ ਕਿ ਉਠਾਇਆ ਕਾਫੀ ਜ਼ਿਆਦਾ ਵੇਟ ਦੇ ਵਿੱਚ ਆ ਜਿੱਦਾਂ ਕਿ ਬੈਟਰੀ ਦੇ ਅੰਦਰ ਬਿਲਟਨ ਆ ਔਰ 210 ਦਿਨ ਦਾ ਬੈਕਅਪ ਜਿੱਦਾਂ ਸਮਾਂ ਭਾਈ ਨੇ ਸਾਨੂੰ ਦੱਸ ਵੀ ਦਿੱਤਾ ਔਰ ਸਮਾਂ ਭਾਈ ਅਗਰ ਇਹਦੇ ਨਾਲ ਸੋਲਰ ਪਲੇਟ ਅਟੈਚ ਕੀਤੀ ਜਾਵੇ ਤੇ ਉਹ 12 ਵੋਲਟ ਵਾਲੀ ਸੋਲਰ ਪਲੇਟ ਦੇ ਨਾਲ ਲੱਗੇਗੀ ਜੀ 12 ਵੋਲਟ ਵਾਲੀ ਇਸ ਵੀ ਜੀ ਆਂਦੀ ਹੈ ਸੋਲਰ ਪਲੇਟ ਉਹ ਵੀ ਨੈਕਸਟ ਵੀਡੀਓ ਦੇ ਅੰਦਰ ਇਨਸ਼ਾਅੱਲਾ ਨੈਕਸਟ ਵੀਡੀਓ ਦੇ ਵਿੱਚ ਜਿਹੜੀ ਸੋਲਰ ਪਲੇਟ ਇਹਨਾਂ ਨੇ ਕੰਪਨੀ ਨਾਲ ਦਿੱਤੀ ਇਨਸ਼ਾਅੱਲਾ ਉਹ ਵੀ ਤੁਹਾਨੂੰ ਦਿਖਾਈ ਜਾਏਗੀ ਇਹਦਾ ਰੇਟ ਤੁਹਾਨੂੰ ਦੱਸ ਦਿੱਤਾ ਅਗਰ ਤੁਸੀਂ ਦੁਕਾਨ ਤੇ ਆਓਗੇ ਮਜ਼ੀਦ ਇਨਸ਼ਾਅੱਲਾ ਸਾਡੇ ਰੈਫਰੈਂਸ ਨਾਲ ਤੁਹਾਨੂੰ ਮਜ਼ੀਦ ਲੈਸ ਹੋ ਜਾਏਗੀ ਫਿਰ ਇਸ ਤੋਂ ਬਾਅਦ ਆ ਜਾਂਦਾ ਵਾ ਰੋਟੇਟਿੰਗ ਦੇ ਵਿੱਚ ਕੈਮਰਾ ਠੀਕ ਹੋ ਗਿਆ ਦੇ ਅੰਦਰ ਆ ਜਾਂਦਾ ਇਸ ਵੀ C6N ਠੀਕ ਹੈ C6N ਜਿਹੜਾ ਕੈਮਰਾ ਹੈਗਾ ਵਾ 2-way ਟਾਕ ਹੈ ਠੀਕ ਹੈ ਅਪ ਡਾਊਨ ਲੈਫਟ ਰਾਈਟ ਆਟੋ ਟਰੈਕਿੰਗ ਦਾ ਫੀਚਰ ਬਹੁਤ ਇਹਦੇ ਅੰਦਰ ਖਾਸ ਹੈ ਆਟੋ ਟਰੈਕਿੰਗ ਉਹਨੂੰ ਕਹਿੰਦੇ ਆ ਅਬਦੁੱਲਾ ਭਾਈ ਮਤਲਬ ਲੈਫਟ ਰਾਈਟ ਅਪ ਡਾਊਨ ਹੋਏਗਾ ਸਮਾਂ ਭਾਈ ਇਹਦਾ ਰੇਟ ਦੱਸ ਦਿਓ ਔਰ ਇਹਦਾ ਮਾਡਲ ਦੱਸ ਦਿਓ ਔਰ ਸਾਡੇ ਰੈਫਰੈਂਸ ਨਾਲ ਕਿੰਨੀ ਡਿਸਕਾਊਂਟ ਹੋਏਗੀ ਉਹ ਵੀ ਦੱਸ ਦਿਓ ਇਹਦਾ ਰੇਟ ਹੈਗਾ 6500 ਰੁਪਏ ਠੀਕ ਹੈ ਅਗਰ ਉਹ ਤੁਹਾਡੇ ਚੈਨਲ ਦੇ ਰੈਫਰੈਂਸ ਦੇ ਨਾਲ ਆਏਗਾ ਉਹਨੂੰ ਮਜ਼ੀਦ ਡਿਸਕਾਊਂਟ ਕਰਕੇ 6000 ਕਰ ਦਾਂਗੇ ਇਸ ਤੋਂ ਬਾਅਦ ਬਹੁਤ ਹੀ ਆ ਜਾਂਦਾ C3TN ਠੀਕ ਹੋ ਗਿਆ ਲੋਕਾਂ ਦੀ ਡਿਮਾਂਡ ਹੁੰਦੀ ਹੈ ਮਤਲਬ ਲੋਕ ਆਂਦੇ ਯਾਰ ਅਸੀਂ ਆਊਟਡੋਰ ਲਗਾਉਣਾ ਹੈ ਫੁੱਲ ਬਾਰਿਸ਼ ਦੇ ਅੰਦਰ ਮਤਲਬ ਮਿੱਟੀ ਡਸਟ ਹਰ ਚੀਜ਼ ਮਤਲਬ ਕਿ ਜਾਣੀ ਹੈ ਠੀਕ ਹੋ ਗਿਆ ਵਾਟਰਪਰੂਫ ਚਾਹੀਦਾ ਹੈ ਬਿਲਕੁਲ ਠੀਕ ਉਹਦੇ ਲਈ ਇਹ ਬਿਲਕੁਲ ਬੜਾ ਰਿਲਾਇਬਲ ਹੈਗਾ ਇਜ਼ੀ ਹੈਗਾ ਸਟੈਂਡ ਅਲੋਨ ਕੈਮਰਾ ਮੈਮਰੀ ਕਾਰਡ ਲੱਗਦਾ ਇਹਦੇ ਅੰਦਰ ਠੀਕ ਹੈ ਅੱਛਾ ਸਮਾਂ ਭਾਈ ਇਹ ਕਿੰਨੇ ਮੈਗਾਪਿਕਸਲ ਚ ਹੁੰਦਾ ਬਹੁਤ ਜੀ ਇਹ ਵੀ 2 ਮੈਗਾਪਿਕਸਲ ਦੇ ਨਾਲ ਹੈ ਪਹਿਲੇ ਜਿਹੜੇ ਦੋਵੇਂ ਦਿਖਾਏ ਉਹ ਵੀ 2 ਮੈਗਾਪਿਕਸਲ ਚ ਵੀ 2 ਮੈਗਾਪਿਕਸਲ ਅਗਰ ਅਸੀਂ ਇਹਨੂੰ ਇਕੱਲੇ ਦਾ ਵਿਊ ਮੋਬਾਈਲ ਦੇ ਉੱਪਰ ਲੈ ਲੈਨੇ ਉਸ ਦੇ ਨਾਲ ਨਾਲ ਅਸੀਂ ਆਪਣੇ NVR ਦੇ ਅੰਦਰ ਇਹਦਾ ਵਿਊ ਲੈ ਸਕਦੇ ਹਾਂ ਬਿਲਕੁਲ ਇਹ ਅਟੈਚ ਕਰ ਸਕਦੇ ਹਾਂ ਔਰ ਵਾਇਰਲੈਸ ਅਟੈਚ ਹੋਏਗਾ ਠੀਕ ਹੋ ਗਿਆ ਯਾਨੀ ਕਿ ਵਾਇਰ ਦੀ ਜ਼ਰੂਰਤ ਨਹੀਂ ਹੋਏਗੀ ਜੀ ਬਿਲਕੁਲ ਵਾਇਰ ਦੇ ਝੰਜਟ ਤੋਂ ਬਚਣ ਵਾਸਤੇ ਇਹ ਜਿੰਨੇ ਵੀ ਮਾਡਲ ਆ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵਾਇਰਲੈਸ ਦੇ ਅੰਦਰ ਆ ਯਾਨੀ ਕਿ ਤੁਸੀਂ ਇਹ ਘਰ ਦੇ ਵਿੱਚ ਤੁਸੀਂ ਇੱਕ ਰਾਊਟਰ ਆਪਣਾ ਲਗਾਓਗੇ ਔਰ ਉਹਦੇ ਸਿਗਨਲ ਨਾਲ ਇਹਨੂੰ ਅਟੈਚ ਕਰਦੇ ਹੋਏ ਆਪਣੇ NVR ਦੇ ਅੰਦਰ ਵੀ ਇਹਦਾ ਵਿਊ ਲੈ ਸਕਦੇ ਹਾਂ ਔਰ ਤੁਸੀਂ ਆਨਲਾਈਨ ਪੂਰੀ ਦੁਨੀਆ ਦੇ ਉੱਪਰ ਕਿਤੇ ਵੀ ਹੁੰਦੇ ਹੋਵੋ ਆ ਤੁਸੀਂ ਮੋਬਾਈਲ ਦੇ ਉੱਪਰ ਵੀ ਇਹਨੂੰ ਵਾਚ ਕਰ ਸਕਦੇ ਹਾਂ ਔਰ ਜਿਹੜੇ ਮੂਵ ਵਾਲੇ ਕੈਮਰੇ ਉਹਨਾਂ ਨੂੰ ਤੁਸੀਂ ਮੂਵ ਵੀ ਕਰ ਸਕਦੇ ਹਾਂ ਅੱਛਾ ਸਮਾਂ ਭਾਈ ਇਹਦਾ ਰੇਟ ਦੱਸ ਦਿਓ ਔਰ ਇਹਦਾ ਮਾਡਲ ਇੱਕ ਦਫਾ ਫਿਰ ਦੱਸ ਦਿਓ ਬੋਜੀ ਇਹਦਾ ਮਾਡਲ ਹੈ C3TN ਇਹਦਾ ਜਿਹੜਾ ਨਾਈਟ ਵਿਊ ਹੈ ਉਹ ਹੈ ਬਲੈਕ ਐਂਡ ਵਾਈਟ ਠੀਕ ਹੈ ਡੇ ਟਾਈਮ ਕਲਰ ਹੈ ਠੀਕ ਹੈ ਜਿਹੜਾ ਨਾਈਟ ਵਿਊ ਹੈ ਉਹ ਬਲੈਕ ਐਂਡ ਵਾਈਟ ਬਿਲਕੁਲ ਠੀਕ ਹੈ ਬਿਲਕੁਲ ਨਾਈਟ ਵਿਊ ਉਹਨੂੰ ਕਹਿੰਦੇ ਮਤਲਬ ਫੁੱਲ ਅੰਧੇਰਾ ਕੋਈ ਲਾਈਟ ਨਹੀਂ ਮਤਲਬ ਕਿ ਡੇ ਲਾਈਟ ਵੀ ਨਹੀਂ ਹੈ ਬਿਲਕੁਲ ਠੀਕ ਬਲੈਕ ਐਂਡ ਵਾਈਟ ਨਾਈਟ ਵਿਊ ਦਿੰਦਾ ਠੀਕ ਹੋ ਗਿਆ ਅੱਛਾ ਸਮਾਂ ਭਾਈ ਅਗਰ ਛੋਟੀ ਮੋਟੀ ਇਹਦੇ ਅਗਰ ਲਾਈਟ ਲਾ ਦਿੱਤੀ ਜਾਵੇ ਤੇ ਕਲਰ ਦੇ ਵਿੱਚ ਚੇਂਜ ਹੋ ਜਾਂਦਾ ਬਿਲਕੁਲ ਫਿਰ ਆਟੋ ਸੈਂਸਰ ਇਹਦੇ ਅੰਦਰ ਹੁੰਦਾ ਮਤਲਬ ਕਿ ਉਹ ਡਿਟੈਕਟ ਕਰਦਾ ਵਾ ਫੋਰਨ ਮਤਲਬ ਇਹ ਕਲਰ ਦੇ ਵਿੱਚ ਬਿਲਕੁਲ ਠੀਕ ਅੱਛਾ ਸਮਾਂ ਭਾਈ ਇਹਦਾ ਪ੍ਰਾਈਸ ਦੱਸ ਦਿਓ ਜਿਹੜੇ ਇਸ ਟਾਈਮ ਤੇ ਇਹਦੀ ਪ੍ਰਾਈਸ ਹੈਗੀ ਹੈ 7000 ਠੀਕ ਹੋ ਗਿਆ 7000 ਰੁਪਏ ਦੇ ਵਿੱਚ ਤੁਹਾਨੂੰ ਆਊਟਡੋਰ ਕੈਮਰਾ ਮਿਲਣ ਵਾਲਾ ਜਿੱਦਾਂ ਕਿ ਸਮਾਂ ਭਾਈ ਨੇ ਦੱਸਦਾ ਬਾਰਿਸ਼ ਦੇ ਵਿੱਚ ਨਮੀ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਤੁਸੀਂ ਇਹਨੂੰ ਲਗਾ ਸਕਦੇ ਆ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਹੈਗੀ NVR ਦੇ ਨਾਲ ਵੀ ਅਟੈਚ ਹੋ ਜਾਂਦਾ ਅੱਛਾ ਸਮਾਂ ਭਾਈ ਇਸ ਤੋਂ ਬਾਅਦ ਸਾਡੇ ਕੋਲ ਕਿਹੜਾ ਇਸ ਤੋਂ ਅਗਲਾ ਮਾਡਲ ਲੇਟੈਸਟ ਚੀਜ਼ ਆਈ ਹੈ ਬੋਸ ਜੀ ਜੋ ਉਹਨਾਂ ਨੇ ਇੰਟਰੋਡਿਊਸ ਕਰਵਾਈ ਹੈ ਇਹ ਵੀ C3TN ਮਾਡਲ ਹੈ ਠੀਕ ਹੈ ਲੇਕਿਨ ਪਲੱਸ ਇਹ ਕਲਰ ਨਾਈਟ ਵਿਊ ਹੈ ਸਹੀ ਬਿਲਕੁਲ ਕਿ ਮਤਲਬ ਕਸਟਮਰ ਦੀ ਰਿਕੁਆਇਰਮੈਂਟ ਦੇ ਮੁਤਾਬਿਕ ਬਿਲਕੁਲ ਠੀਕ ਕੋਈ ਮਤਲਬ ਕਿ ਜਿਹੜਾ ਆਊਟਡੋਰ ਕੈਮਰਾ ਹੈ ਨਾ ਉਹ ਕਲਰ ਨਾਈਟ ਵਿਊ ਹੋਣਾ ਚਾਹੀਦਾ ਬਿਲਕੁਲ ਠੀਕ ਉਹਦਾ ਫਾਇਦਾ ਇਹ ਹੈ ਕਿ ਮਤਲਬ ਕੋਈ ਗਾੜੀ ਆਂਦੀ ਹੈ ਕਿ ਉਹ ਕਿਸ ਕਲਰ ਕੋਈ ਮਤਲਬ ਕਿ ਇਨਸਾਨ ਹੈਗਾ ਕੋਈ ਹੁਮਨ ਉਹਦੇ ਕੱਪੜੇ ਯਾਨੀ ਕਿਹੜੇ ਕਲਰ ਦੇ ਉਹ ਈਜ਼ੀਲੀ ਫਾਈਂਡ ਆਊਟ ਹੋ ਜਾਂਦਾ ਬਿਲਕੁਲ ਠੀਕ ਕੋਲੇ ਵੀ ਮੈਮਰੀ ਕਾਰਡ ਸਪੋਰਟਡ ਹੈ 256GB ਤੱਕ ਮੈਮਰੀ ਕਾਰਡ ਸਪੋਰਟਡ ਹੈ ਠੀਕ ਹੋ ਗਿਆ ਔਰ ਇਹ ਹੈਗਾ ਕਲਰ ਨਾਈਟ ਵੀ ਜਿਹੜਾ ਪਹਿਲੇ ਤੁਹਾਨੂੰ ਦਿਖਾਇਆ ਉਹ ਹੈ C3TN ਬਲੈਕ ਐਂਡ ਵਾਈਟ ਨਾਈਟ ਠੀਕ ਹੈ ਇਹ 2 ਮੈਗਾਪਿਕਸਲ ਦੇ ਅੰਦਰ ਜੀ ਬਿਲਕੁਲ ਇਹ 2 ਮੈਗਾ ਸਰ ਇਹਦਾ ਪ੍ਰਾਈਸ ਦੱਸ ਦਿਓ ਔਰ ਡਿਸਕਾਊਂਟ ਦੇ ਨਾਲ ਵੀ ਦੱਸ ਦਿਓ ਸਾਡੇ ਨਾਲ ਜੀ ਭਾਈ ਇਹਦੀ ਪ੍ਰਾਈਸ ਹੈਗੀ ਹੈ 9000 ਔਰ ਇਹਨਾਂ ਦੇ ਚੈਨਲ ਦੇ ਰੈਫਰੈਂਸ ਦੇ ਨਾਲ ਇਹ ਤੁਹਾਨੂੰ ਮਿਲ ਜਾਏਗਾ 8500 ਦਾ 8500 ਦਾ ਇਨਸ਼ਾਅੱਲਾ 1 ਇਅਰ ਵਾਰੰਟੀ ਹੁੰਦੀ ਹੈ ਜਿੰਨੀ ਵੀ ਇਹ ਪ੍ਰੋਡਕਟ ਹੈ ਸਾਰੀ ਜੈਨੂਇਨ ਹੈਗੀ ਹੈ ਔਰ 1 ਇਅਰ ਵਾਰੰਟੀ ਦੇ ਨਾਲ ਹੈ ਸੋ ਬਾਅਦ ਕਿਹੜਾ ਮਾਡਲ ਸਾਡੇ ਕੋਲ ਬਾਅਦ ਬੋਸ ਜੀ ਇਹਦੇ ਵਿੱਚ ਚੀਜ਼ ਆ ਜਾਂਦੀ ਹੈ ਕਿ ਮਤਲਬ ਕਿ ਕੈਮਰਾ ਲਗਾਇਆ ਅਗਰ ਤੁਹਾਨੂੰ ਰਿਜ਼ਲਟ ਪਸੰਦ ਨਹੀਂ ਆਇਆ ਕਹਿੰਦੇ ਯਾਰ ਰਿਜ਼ਲਟ ਅੱਛਾ ਨਹੀਂ ਹੈ ਕੋਈ ਨੰਬਰ ਪਲੇਟ ਵਗੈਰਾ ਕੋਈ ਕਲੈਰਿਟੀ ਹੋਰ ਬਿਲਕੁਲ ਠੀਕ ਹੈ ਇਹਦੇ ਵਿੱਚ ਕੰਪਨੀ ਨੇ ਇੰਟਰੋਡਿਊਸ ਕੀਤਾ C3W Pro ਇਹ ਹੈਗਾ 4 ਮੈਗਾਪਿਕਸਲ 4 ਮੈਗਾਪਿਕਸਲ ਦੇ ਅੰਦਰ ਕੈਮਰਾ ਅੱਛਾ ਸਮਾਂ ਭਾਈ ਇਹ ਨਾਈਟ ਵਿਜ਼ਨ ਦੇ ਵਿੱਚ ਵੀ ਕਲਰ ਆ ਜੀ ਬਿਲਕੁਲ ਇਹ ਨਾਈਟ ਵਿਜ਼ਨ ਵੀ ਨਾਈਟ ਵਿਜ਼ਨ ਦੇ ਵਿੱਚ ਆਈ ਨਾਈਟ ਵਿਜ਼ਨ ਕਲਰ ਵੀ ਹੋ ਰਿਹਾ ਔਰ ਦੂਸਰੀ ਇਹਦੀ ਮਜ਼ੇਦਾਰ ਦੀ ਗੱਲ ਇਹ ਹੈ ਕਿ 2.8 mm ਵਾਈਡ ਐਂਗਲ
ਸਮਾਂ ਬਾਈ ਇਸ ਤੋਂ ਬਾਅਦ 2 ਮੈਗਾਪਿਕਸਲ ਚ ਕੈਮਰਾ ਬਿਲਕੁਲ ਇਹ 2 ਮੈਗਾਪਿਕਸਲ ਅਗਰ ਥੋੜਾ ਇਸ ਤੋਂ ਜ਼ਿਆਦਾ ਕਲੈਰਿਟੀ ਅਸੀਂ ਲੈਣਾ ਚਾਹਨੇ ਆ 4 ਮੈਗਾਪਿਕਸਲ ਕੈਮਰਾ ਆ ਜਾਂਦਾ ਬਾਕੀ ਮੁਕੰਮਲ ਫੀਚਰ ਪਹਿਲੇ ਵਾਲੇ ਕੈਮਰੇ ਦੇ ਮੈਮਰੀ ਕਾਰਡ ਇਹਦੇ ਅੰਦਰ ਆ ਯਾਨੀ ਕਿ ਇਹਦੇ ਅੰਦਰ ਵੀ ਸਪੀਕਰ ਲੱਗਾ ਸੀ ਮੋਬਾਈਲ ਦੇ ਨਾਲ ਬੋਲ ਸਕਦੇ 2 ਵੇ ਟਾਕ ਹੈਗਾ ਵਾ ਬਹੁਤ ਹੀ ਇਹ ਮਿਲ ਜਾਏਗਾ 14500 ਰੁਪਏ ਜੀ ਨਾਲ ਜਿੱਦਾਂ ਕਿ ਤੁਸੀਂ ਦੇਖ ਰਹੇ ਹਾਈਕ ਵਿਜਨ ਦੀ ਬਹੁਤ ਜ਼ਿਆਦਾ ਅੱਛੀ ਪ੍ਰੋਡਕਟ ਸੀ ਜਿਹੜੀ ਆਊਟਡੋਰ ਦੇ ਵਿੱਚ ਵੀ ਲੱਗਣ ਵਾਲੇ ਔਰ ਇਨਡੋਰ ਦੇ ਵਿੱਚ ਵੀ ਲੱਗਣ ਵਾਲੇ ਵਾਇਰਲੈਸ ਦੇ ਨਾਲ ਕਨੈਕਟ ਹੋਣ ਵਾਲੇ ਕੈਮਰੇ ਸੀਗੇ ਜਿੰਨੇ ਵੀ ਅਸੀਂ ਤੁਹਾਨੂੰ ਦਿਖਾਏ ਆ ਔਰ ਇਹਨਾਂ ਦੇ ਅੰਦਰ ਮੈਮਰੀ ਕਾਰਡ ਲੱਗ ਜਾਂਦਾ ਵਾ ਲਹਿਦਾ ਤੋਂ ਮੈਮਰੀ ਕਾਰਡ ਤੁਸੀਂ ਲਾ ਕੇ ਇਹਨਾਂ ਦੇ ਅੰਦਰ ਵੀ ਰਿਕਾਰਡਿੰਗ ਕਰ ਸਕਦੇ ਆ ਔਰ ਇਹਨਾਂ ਨੂੰ ਤੁਸੀਂ NVR ਔਰ DVR ਜਿਹੜੇ ਨਵੇਂ ਮਾਡਲ ਦੇ ਆਏ ਆ ਉਹਨਾਂ ਦੇ ਨਾਲ ਤੁਸੀਂ ਇਹਨਾਂ ਨੂੰ ਅਟੈਚ ਕਰਦੇ ਹੋਏ ਆ ਆਪਣੀ ਬੜੀ LCD ਦੇ ਉੱਪਰ ਵੀ ਇਹਨਾਂ ਦਾ ਵਿਊ ਦੇਖ ਸਕਦੇ ਆ ਔਰ ਜਿੱਦਾਂ ਸਮਾਂ ਭਾਈ ਨੇ ਦੱਸਿਆ ਕਿ ਕਾਫੀ ਜ਼ਿਆਦਾ ਜਿਹੜੇ ਕੈਮਰੇ ਆ ਉਹ ਇਹਨਾਂ ਨੇ ਜਿੰਨੇ ਵੀ ਮਾਡਲ ਦੱਸੇ ਉਹਨਾਂ ਦੇ ਵਿੱਚ 2-4 ਮਾਡਲ ਜਿਹੜੇ ਆ ਉਹ ਨਾਈਟ ਵਿਜਨ ਵਾਲੇ ਸੀ ਬਾਕੀ ਜਿੰਨੇ ਵੀ ਕੈਮਰੇ ਇਹਨਾਂ ਸਾਨੂੰ ਦਿਖਾਏ ਉਹ ਸਾਰੇ ਨਾਈਟ ਕਲਰ ਵਿਜਨ ਦੇ ਵਿੱਚ ਕੈਮਰੇ ਆ ਜਿੱਦਾਂ ਕਿ ਨਾਈਟ ਦੇ ਵਿੱਚ ਵੀ ਇਹਨਾਂ ਦੀ ਆਪਣੀ ਲਾਈਟ ਇੱਕ ਛੋਟੀ ਜੀ ਅੱਗੇ ਬਲਦੀ ਆ ਉਹਦੇ ਨਾਲ ਇਹ ਮੁਕੰਮਲ ਕਲਰ ਤੁਹਾਨੂੰ ਰਾਤ ਦੇ ਵਕਤ ਵੀ ਚੀਜ਼ ਦਿਖਾਣਗੇ ਔਰ ਉਮੀਦ ਹੈ ਤੁਹਾਨੂੰ ਇਹ ਛੋਟੀ ਜੀ ਵੀਡੀਓ ਪਸੰਦ ਆਈ ਹੋਗੀ ਵੀਡੀਓ ਪਸੰਦ ਆਈ ਹੈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ Instagram Facebook ਔਰ TikTok ਦੇ ਉੱਪਰ ਸਾਨੂੰ ਦੇਖਣ ਵਾਸਤੇ ਸਾਡੇ ਚੈਨਲ ਨੂੰ ਫਾਲੋ ਕਰ ਲਓ ਅਗਲੀ ਵੀਡੀਓ ਤੱਕ ਸਾਨੂੰ ਇਜਾਜ਼ਤ ਦਿਓ ਅੱਲਾਹ ਹਾਫਿਜ਼।